ਏਸ਼ੀਆ ਟੀਵੀ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਮੈਂ ਹਾਂ ਸਵਰਨ ਸਿੰਘ ਟੈਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਖਬਰ ਦੀ ਖਬਰ ਲੈ ਕੇ ਹਾਜ਼ਰ ਹਾਂ। ਗੁਰਮੀਤ ਰਾਮ ਰਹੀਮ ਸਿੰਘ ਇਸ ਵਕਤ ਆਪਾਂ ਜਾਣਦੇ ਸਾਰੇ ਕਿ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ ਤੇ ਮੂੰਹ ਬੋਲੀ ਧੀ ਜਿਹੜੀ ਧੀ ਹੈ ਵੀ ਜਾਂ ਨਹੀਂ, ਇਹਦੇ ਬਾਬਤ ਕਈ ਕਿਸਮ ਦੇ ਸਵਾਲ ਨੇ। ਯਾਨੀ ਕਿ ਹਨੀਪ੍ਰੀਤ ਉਹ ਇਸ ਵਕਤ ਅੰਬਾਲੇ ਦੀ ਜੇਲ੍ਹ ਦੇ ਵਿੱਚ ਬੰਦ ਹੈ। ਦੋਹਾਂ ਦੇ ਟੱਬਰ ਟੀਰ ਦੇ ਲੋਕ ਆ ਜਿਹੜੇ ਉਹ ਸਮੇਂ-ਸਮੇਂ ਦੇ ਉੱਤੇ ਕੋਈ ਕਿੱਧਰ ਜਾ ਕੇ ਮਿਲਦਾ, ਕੋਈ ਕਿੱਧਰ ਜਾ ਕੇ ਮਿਲਦਾ। ਪਰ ਇੱਕ ਜਾਣਕਾਰੀ ਹੁਣ ਹੋਰ ਪ੍ਰਾਪਤ ਹੋਈ ਹੈ ਕਿ ਵਿਪਾਸਨਾ ਇੰਸਾ ਜਿਹੜੀ ਕਿ ਡੇਰੇ ਦੀ ਸਭ ਤੋਂ ਭਰੋਸੇਯੋਗ ਕੁੜੀ ਹੈ, ਜਿਹਦੇ ਵੱਲੋਂ ਸਾਰਾ ਕੰਮ ਕਾਜ ਸੰਭਾਲਿਆ ਜਾਂਦਾ ਸੀ, ਉਹਦੇ ਵੀ ਗ੍ਰਿਫਤਾਰੀ ਵਾਰੰਟ ਜਾਰੀ ਹੋ ਚੁੱਕੇ ਆ। ਵੈਸੇ ਜਦੋਂ ਕੋਈ ਮੁਸੀਬਤ ਬਣਦੀ ਆ, ਕਿਉਂਕਿ ਮੁਸੀਬਤਾਂ ਬਹੁਤੀ ਵਾਰ ਤਾਂ ਜਿਹੜੇ ਡੇਰੇਦਾਰ ਆ ਉਹ ਆਪਣੀਆਂ ਗਲਤੀਆਂ ਦੇ ਕਰਕੇ, ਆਪਣੀਆਂ ਕਰਤੂਤਾਂ ਦੇ ਕਰਕੇ ਹੀ ਨਾਲ ਸਹੇੜਦੇ ਆ। ਪਰ ਜਦੋਂ ਮੁਸੀਬਤਾਂ ਪੈ ਜਾਂਦੀਆਂ ਫਿਰ ਉਹਦੇ ਉੱਤੇ ਮੁਸੀਬਤਾਂ ਦੇ ਰਤੇ ਆ ਜਿਹੜੇ ਉਹ ਨਵੇਂ ਲੱਗਦੇ ਆ ਤੇ ਮੁਸੀਬਤਾਂ ਦੀ ਇੱਕ ਇਹੋ ਜਿਹੀ ਕੰਧ ਖੜੀ ਹੋ ਜਾਂਦੀ ਹੈ ਜਿਹੜੀ ਕਦੇ ਢਹਿੰਦੀ ਨਹੀਂ, ਜਿਹੜੀ ਕਦੇ ਮਿਟਦੀ ਨਹੀਂ ਤੇ ਜਿਹਨੂੰ ਕਦੇ ਪਾਸੇ ਨਹੀਂ ਕੀਤਾ ਜਾ ਸਕਦਾ, ਨਾ ਉਹਨੂੰ ਢਾਇਆ ਜਾ ਸਕਦਾ। ਪਰ ਕਿਉਂਕਿ ਗੁਰਮੀਤ ਰਾਮ ਰਹੀਮ ਸਿੰਘ ਦੇ ਚੇਲੇ ਚਪਾਟੜੇ ਆ ਜਿਹੜੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ 'ਚ ਇਹ ਹਾਲੇ ਵੀ ਗੱਲ ਕਹਿ ਰਹੇ ਆ ਕਿ ਸਾਡਾ ਪਿਤਾ ਜੀ ਆ ਜਿਹੜਾ ਉਹ ਬੇਕਸੂਰ ਹੈ, ਸਾਡੇ ਪਿਤਾ ਜੀ ਨੇ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਣਾ, ਸਾਡੇ ਪਿਤਾ ਜੀ ਨੇ ਜੇਲ੍ਹ ਦੇ ਵਿੱਚ ਬੈਠੇ ਦੁਨੀਆ ਦਾ ਕਲਿਆਣ ਕਰ ਦੇਣਾ ਤੇ ਸਾਡੇ ਪਿਤਾ ਜੀ ਨੇ ਹੀ ਮੀਡੀਏ ਨੂੰ ਉਹ ਸਬਕ ਸਿਖਾਉਣਾ, ਕਿਉਂਕਿ ਮੀਡੀਏ ਨੇ ਸਾਡੇ ਨਾਲ ਵਧੀਕੀ ਬਹੁਤ ਕੀਤੀ ਹੈ। ਪਿਛਲੇ ਦਿਨੀ ਮੈਨੂੰ 2 ਡੇਰਾ ਪ੍ਰੇਮੀ ਮਿਲੇ। ਉਹਨਾਂ ਡੇਰਾ ਪ੍ਰੇਮੀਆਂ ਨੇ ਮੈਨੂੰ 1-2 ਗੱਲਾਂ ਕਹੀਆਂ ਜਿਹਦੇ ਕਰਕੇ ਮੇਰੀਆਂ ਕੱਛਾਂ ਵੀ ਹੱਸਣ ਤੇ ਮੈਂ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਇਹਨਾਂ ਲੋਕਾਂ ਦੀ ਮਾਨਸਿਕਤਾ ਖੜੀ ਕਿੱਥੇ ਕਾ। ਉਹ ਕਹਿੰਦੇ ਜੀ ਦੇਖਿਓ ਤੁਸੀਂ, ਭਾਰਤੀ ਮੀਡੀਏ ਦਾ ਹਸ਼ਰ ਕੀ ਹੁੰਦਾ। ਮੈਂ ਕਿਹਾ ਕੀ ਹਸ਼ਰ ਹੋਊ? ਕਹਿੰਦੇ ਤਬਾਹ ਹੋ ਜਾਣਾ, ਬਰਬਾਦ ਹੋ ਜਾਣਾ, ਭਾਰਤ ਦੇ ਹਰ ਟੀਵੀ ਚੈਨਲ ਨੇ ਖਤਮ ਹੋ ਜਾਣਾ, ਹਰ ਅਖਬਾਰ ਨੇ ਢਹਿ ਜਾਣਾ, ਸਾਰੇ ਦਫ਼ਤਰਾਂ ਨੇ, ਤੁਸੀਂ ਦੇਖਿਓ ਬਣਦਾ ਕੀ ਹੈ। ਮੈਂ ਕਿਹਾ ਉਹ ਕਿਉਂ? ਕਹਿੰਦੇ ਪਿਤਾ ਜੀ ਦੇ ਖਿਲਾਫ ਕੂੜ ਪ੍ਰਚਾਰ ਬਹੁਤ ਕੀਤਾ। ਮੈਂ ਕਿਹਾ ਜੀ ਕੂੜ ਪ੍ਰਚਾਰ ਦੀ ਪਰਿਭਾਸ਼ਾ ਤੁਹਾਡੀ ਨਜ਼ਰ ਦੇ ਵਿੱਚ ਕੀ ਹੈ? ਵੀ ਜੇਕਰ ਕੋਈ ਸੱਚੀ ਖਬਰ ਆਉਂਦੀ ਆ ਉਹ ਅਸੀਂ ਜੇਕਰ ਛਾਪ ਦਿੰਦੇ ਆ ਤੇ ਕੀ ਇਹ ਕੂੜ ਪ੍ਰਚਾਰ ਹੈ? ਕਹਿੰਦੇ ਇਹ ਗੱਲ ਨਹੀਂ, ਸਾਰੀਆਂ ਅਦਾਲਤਾਂ ਗਲਤ ਹੈ, ਜੱਜ ਵੀ ਗਲਤ ਹੈ, ਪੁਲਿਸ ਵੀ ਗਲਤ ਹੈ, ਜੇਲ੍ਹ ਵੀ ਗਲਤ ਹੈ, ਪੱਤਰਕਾਰ ਵੀ ਗਲਤ ਹੈ। ਮੈਂ ਕਿਹਾ ਹਾਂ ਠੀਕ ਹੈ, ਬਿਲਕੁਲ ਸਹੀ ਸਿਰਫ ਤੁਸੀਂ ਹੋ ਜਾਂ ਤੁਹਾਡੇ ਪਿਤਾ ਜੀ ਹੈ। ਹੋਰ ਇਸ ਧਰਤੀ ਦੇ ਉੱਤੇ ਕੋਈ ਬੰਦਾ ਸਹੀ ਰਹਿ ਨਹੀਂ ਗਿਆ ਤੇ ਜਿਹੜਾ ਕੋਈ ਸਹੀ ਹੋਊਗਾ ਉਹਨੂੰ ਤੁਸੀਂ ਮੰਨਣਾ ਨਹੀਂ। ਇਹ ਉਹਨਾਂ ਲੋਕਾਂ ਦੀ ਮਾਨਸਿਕਤਾ ਦੀ ਪੇਸ਼ਕਾਰੀ ਕਰਨੀ ਇੱਕ ਉਦਾਹਰਨ ਹੈ। ਪਰ ਵਿਪਾਸਨਾ ਇੰਸਾ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਚੁੱਕੇ ਹੈ। ਕੀ ਉਹ ਗ੍ਰਿਫਤਾਰ ਹੋਏਗੀ ਜਾਂ ਉਹ ਗ੍ਰਿਫਤਾਰੀ ਤੋਂ ਪਹਿਲਾਂ ਹੀ ਅਗਾਊਂ ਜ਼ਮਾਨਤ ਲੈ ਲਵੇਗੀ? ਇੱਕ ਹੋਰ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਗੁਰਮੀਤ ਰਾਮ ਰਹੀਮ ਦੀ ਮਾਸੀ ਹੈ ਜਿਹੜੀ ਗੋਲੋ, ਉਹਨੂੰ ਵੀ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ, ਕਿਉਂਕਿ 25 ਅਗਸਤ ਤੋਂ ਉਹ ਵੀ ਗਾਇਬ ਹੈਗੀ ਆ। ਸੋ ਕਹਿੰਦੇ ਆ ਵੀ ਗੋਲੋ ਨੇ ਵੀ ਇਸ ਮਾਮਲੇ ਦੇ ਵਿੱਚ ਕਾਫੀ ਯੋਗਦਾਨ ਪਾਇਆ ਸੀ, ਜਿਹੜੀ ਹਿੰਸਾ ਭੜਕੀ ਸੀ ਪੰਚਕੂਲੇ ਦੇ ਵਿੱਚ। ਤੇ ਜਿਹੜੀ ਰਿਪੋਰਟ ਸਾਡੇ ਤੱਕ ਅਪੜੀ ਹੈ ਉਹਦਾ ਵੇਰਵਾ ਇਸ ਤਰੀਕੇ ਨਾਲ ਹੈ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਰਹੇ ਗੁਰਮੀਤ ਰਾਮ ਰਹੀਮ ਇੰਸਾ ਦੀ ਵੱਡੀ ਰਾਜ਼ਦਾਰ ਵਿਪਾਸਨਾ ਇੰਸਾ ਦੇ ਖਿਲਾਫ ਪੁਲਿਸ ਨੇ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਹੈ। ਦਰਅਸਲ ਉਹ ਸਿਰਸਾ ਦੇ ਡੇਰੇ ਤੋਂ ਫਰਾਰ ਚੱਲ ਰਹੀ ਹੈ। ਪਿਛਲੇ ਦਿਨੀ ਡੇਰੇ ਵਿੱਚ ਪੰਚਕੂਲਾ SIT ਨੇ ਕਈ ਵਾਰ ਛਾਪੇਮਾਰੀ ਕੀਤੀ, ਪਰ ਵਿਪਾਸਨਾ ਇੰਸਾ ਉੱਥੇ ਨਹੀਂ ਮਿਲੀ। ਵਿਪਾਸਨਾ ਦੇ ਖਿਲਾਫ ਸਮਨ ਵੀ ਜਾਰੀ ਕੀਤਾ ਗਿਆ ਸੀ, ਪਰ ਉਹ ਪੇਸ਼ ਨਹੀਂ ਹੋਈ। ਪੰਚਕੂਲਾ SIT ਨੇ ਇਨਪੁਟ ਦੇ ਆਧਾਰ ਦੇ ਉੱਤੇ ਐਤਵਾਰ ਦੀ ਸ਼ਾਮ ਨੂੰ ਕਰੀਬ 4:30 ਵਜੇ ਸਿਰਸਾ ਡੇਰੇ ਵਿੱਚ ਛਾਪਾ ਮਾਰਿਆ ਸੀ। ਤਲਾਸ਼ੀ ਦੇ ਦੌਰਾਨ ਡਾਕਟਰ ਮਹਿੰਦਰ ਇੰਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹ ਇੱਕ ਕਮਰੇ ਦੇ ਵਿੱਚ ਲੁਕਿਆ ਹੋਇਆ ਸੀ। ਉਸ ਉੱਤੇ ਬਾਬੇ ਦੇ ਪੈਰੋਕਾਰਾਂ ਨੂੰ ਨਿਪੁੰਸਕ ਬਣਾਉਣ ਤੇ ਦੇਸ਼ ਧਰੋਹ ਦਾ ਦੋਸ਼ ਹੈ। ਇਸ ਦੌਰਾਨ ਵਿਪਾਸਨਾ ਇੰਸਾ ਉੱਥੇ ਨਹੀਂ ਮਿਲੀ। ACP ਮੁਕੇਸ਼ ਮਲਹੋਤਰਾ ਦੀ ਅਗਵਾਈ ਹੇਠ SIT ਨੇ ਮਹਿੰਦਰ ਇੰਸਾ ਨੂੰ ਪੰਚਕੂਲਾ ਦੀ ਅਦਾਲਤ ਵਿੱਚ ਪੇਸ਼ ਕੀਤਾ। ਉਸ ਨੂੰ 3 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਸੂਤਰਾਂ ਦੇ ਮੁਤਾਬਕ ਮਹਿੰਦਰ ਇੰਸਾ ਅਦਿੱਤਿਆ ਇੰਸਾ ਦੇ ਸੰਪਰਕ ਦੇ ਵਿੱਚ ਸੀ। ਕਿਹਾ ਇਹ ਵੀ ਜਾ ਰਿਹਾ ਕਿ ਉਸ ਨੂੰ ਅਦਿੱਤਿਆ ਇੰਸਾ ਦੇ ਮੋਬਾਈਲ ਨੰਬਰ ਦਾ ਪਤਾ ਹੈ। ਪੰਚਕੂਲਾ ਹਿੰਸਾ ਦੀ ਜਾਂਚ ਦੇ ਦੌਰਾਨ ਡਾਕਟਰ ਮਹਿੰਦਰ ਇੰਸਾ ਦਾ ਨਾਂ ਵੀ ਸਾਹਮਣੇ ਆਇਆ ਸੀ ਤੇ ਉਹ ਉਦੋਂ ਤੋਂ ਹੀ ਗ੍ਰਿਫਤਾਰ ਚੱਲ ਰਿਹਾ ਸੀ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਗੁਰਮੀਤ ਰਾਮ ਰਹੀਮ ਦੇ ਜਿਹੜੇ ਚੇਲੇ ਚਪਾਟੜੇ ਆ ਉਹ ਕਿਤੇ ਵੀ ਲੁਕੇ ਹੋਣ ਜਾਂ ਕਿਸੇ ਵੀ ਹਾਲਾਤ ਦੇ ਵਿੱਚ ਹੋਣ, ਉਹ ਬਹੁਤੀ ਦੇਰ ਤੱਕ ਲੁਕੇ ਨਹੀਂ ਰਹਿ ਸਕਦੇ, ਕਿਉਂਕਿ ਬੰਦਾ ਆਪਣੇ ਆਪ ਤੋਂ ਕਿੰਨੀ ਕੁ ਦੇਰ ਭੱਜੂਗਾ। ਮੰਨ ਲਓ ਤੁਹਾਡੇ ਉੱਤੇ ਕੋਈ ਪਰਚਾ ਦਰਜ ਹੋ ਗਿਆ, ਤੁਸੀਂ ਸਾਲ ਭੱਜ ਲਵੋਗੇ, 2 ਸਾਲ ਭੱਜ ਲਵੋਗੇ, ਇੱਕ ਨਾ ਇੱਕ ਦਿਨ ਤਾਂ ਤੁਹਾਡੀ ਪਛਾਣ ਵੀ ਉਜਾਗਰ ਹੁੰਦੀ ਹੈ, ਤੁਸੀਂ ਕਿੱਥੇ ਲੁਕੇ ਹੋਏ ਹੋ। ਤੁਹਾਡਾ ਉੱਥੋਂ ਬਾਹਰ ਨਿਕਲ ਕੇ ਚੀਕ ਬੁਲਬੁਲੀ ਹੈ ਜਿਹੜੀ ਤੁਹਾਡੇ ਮਨ ਦੀ, ਉਹ ਪੇਸ਼ ਕਰਨ ਨੂੰ ਜੀ ਵੀ ਕਰਦਾ, ਤੁਸੀਂ ਇੱਕ ਨਾ ਇੱਕ ਦਿਨ ਤਾਂ ਫੜੇ ਜਾਣਾ। ਪਰ ਜੇਕਰ ਪੁਲਿਸ ਦੀ ਫੜਨ ਦੀ ਨੀਤ ਹੋਵੇ ਤਾਂ, ਤੇ ਜੇਕਰ ਚੋਰ ਤੇ ਕੁੱਤੀ ਦੋਵੇਂ ਰਲੇ ਹੋਣ, ਫਿਰ ਕੋਈ ਨਹੀਂ ਫੜਿਆ ਜਾਂਦਾ। ਫਿਰ ਬੜੇ ਲੋਕ ਅੱਜ ਤੱਕ ਭਗੌੜੇ ਚੱਲ ਰਹੇ ਆ। ਪਰ ਹੁਣ ਵਿਪਾਸਨਾ ਇੰਸਾ ਦੀ ਗ੍ਰਿਫਤਾਰੀ ਦੇ ਮੁਤਲਕ ਜਿਹੜੀਆਂ ਖਬਰਾਂ ਆ ਰਹੀਆਂ, ਉਹ ਆਉਂਦੇ ਸਮੇਂ ਦੇ ਵਿੱਚ ਕੋਈ ਵੀ ਮੋੜ ਕੱਟ ਸਕਦੀਆਂ, ਕਿਉਂਕਿ ਪਲ ਪਲ ਦੇ ਉੱਤੇ ਖਬਰਾਂ ਦੇ ਸਮੀਕਰਨ ਬਦਲਦੇ ਆ। ਵਿਪਾਸਨਾ ਇੰਸਾ ਡੇਰੇ ਦੀ ਸਭ ਤੋਂ ਵੱਡੀ ਰਾਜ਼ਦਾਰ ਹੈ। ਹਨੀਪ੍ਰੀਤ ਸਭ ਤੋਂ ਨੇੜੇ ਸੀ ਗੁਰਮੀਤ ਰਾਮ ਰਹੀਮ ਦੇ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਗੁਫਾ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਪ੍ਰਾਪਤ ਹੁੰਦੀਆਂ ਸੀ ਮੀਡੀਆ ਦੇ ਰਾਹੀਂ, ਇਹ ਵੀ ਆਪਾਂ ਜਾਣਦੇ ਹਾਂ।
ਪਰ ਵਿਪਾਸਨਾ ਇੰਸਾਂ ਦੇ ਨਾਲ ਕੋਈ ਬਹੁਤਾ ਵਿਵਾਦ ਨਹੀਂ ਸੀ ਜੁੜਿਆ। ਵਿਪਾਸਨਾ ਇੰਸਾਂ ਨੇ ਕਈ ਵਾਰ ਪੰਚਕੂਲਾ ਦੀ ਪੁਲਿਸ ਦੇ ਕੋਲੇ ਆ ਕੇ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਵੀ ਦਿੱਤਾ। ਇੱਕ ਵਾਰ ਤਾਂ ਕਹਿੰਦੇ ਉਹ ਹਨੀਪ੍ਰੀਤ ਦੇ ਗਲ ਲੱਗ ਕੇ ਰੋਈ ਵੀ ਸੀ ਜਦੋਂ ਪਿੱਛੇ ਜੇ ਦੋਵਾਂ ਨੂੰ ਆਮੋ ਸਾਹਮਣੇ ਕਰਕੇ ਪੁੱਛ ਪੜਤਾਲ ਕੀਤੀ ਗਈ ਸੀ। ਸੋ ਵਿਪਾਸਨਾ ਇੰਸਾਂ ਦੀ ਗ੍ਰਿਫਤਾਰੀ ਹੋਊਗੀ ਜਾਂ ਕਦੋਂ ਹੋਊਗੀ ਜਾਂ ਕੀ ਹਾਲਾਤ ਬਣਨਗੇ ਇਹ ਤਾਂ ਕੁਝ ਕਹਿ ਨਹੀਂ ਸਕਦੇ। ਪਰ ਗੁਰਮੀਤ ਰਾਮ ਰਹੀਮ ਦੇ ਪਰਿਵਾਰਕ ਮੈਂਬਰ ਥੋੜ੍ਹੇ ਸਮੇਂ ਬਾਅਦ ਜਾ ਕੇ ਸੁਨਾਰੀਆ ਜੇਲ੍ਹ ਦੇ ਵਿੱਚ ਉਹਨੂੰ ਮਿਲਦੇ ਰਹਿੰਦੇ ਆ ਤੇ ਹਾਲ ਚਾਲ ਵੀ ਪੁੱਛਦੇ ਆ ਤੇ ਨਵੇਂ ਦਿਸ਼ਾ ਨਿਰਦੇਸ਼ ਵੀ ਲੈਂਦੇ ਆ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ। ਜੇਲ੍ਹ ਦੇ ਵਿੱਚੋਂ ਜਿੰਨੇ ਵੀ ਕੈਦੀ ਆਏ ਆ, ਭਾਵੇਂ ਉਹ ਕੋਈ ਪੈਰੋਲ ਤੇ ਆਇਆ, ਭਾਵੇਂ ਕੋਈ ਜ਼ਮਾਨਤ ਦੇ ਉੱਤੇ ਆਇਆ, ਭਾਵੇਂ ਕੋਈ ਪੱਕੇ ਤੌਰ ਤੇ ਰਿਹਾ ਹੋ ਕੇ ਆਇਆ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਸਾਡੇ ਲਈ ਉੱਥੇ ਹੋਰ ਹਾਲਾਤ ਆ ਤੇ ਗੁਰਮੀਤ ਰਾਮ ਰਹੀਮ ਵਾਸਤੇ ਹੋਰ ਹਾਲਾਤ ਹੈ। ਕਈ ਜਿਹੜੇ ਕੈਦੀ ਆਏ ਆ ਉਹਨਾਂ ਨੇ ਗੱਲ ਕਹੀ ਕਿ ਜੇਲ੍ਹ ਦੇ ਵਿੱਚ ਟੌਰ ਟੱਪੇ ਨਾਲ ਰਹਿੰਦਾ ਗੁਰਮੀਤ ਰਾਮ ਰਹੀਮ। ਇਹਦੇ ਬਾਬਤ ਦੋਸਤੋ ਆਪਾਂ ਜਾਣਦੇ ਹੀ ਆ, ਭਾਵੇਂ ਜੇਲ੍ਹ ਦੇ ਅਧਿਕਾਰੀ ਜੋ ਮਰਜ਼ੀ ਕਹਿਣ, ਹਰਿਆਣੇ ਦਾ ਜੇਲ੍ਹ ਮੰਤਰੀ ਜੋ ਮਰਜ਼ੀ ਕਹੇ, ਪਰ ਜਿਹੜੇ ਵੱਡੇ ਲੋਕ ਆ, ਪੈਸਾਪਤੀ ਲੋਕ ਆ, ਜਿਨ੍ਹਾਂ ਦੇ ਕਰਕੇ ਸਰਕਾਰਾਂ ਬਣਦੀਆਂ ਤੇ ਢਹਿੰਦੀਆਂ, ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਘਰ ਵਰਗਾ ਮਾਹੌਲ ਪ੍ਰਦਾਨ ਕੀਤਾ ਜਾਂਦਾ ਹੈ। ਤੇ ਜੇਕਰ ਕੋਈ ਮਾਤੜ ਸਾਥੀ ਹੋਵੇ ਜਿਹਨੇ ਕੋਈ ਛੋਟਾ ਮੋਟਾ ਅਪਰਾਧ ਕੀਤਾ, ਉਹਦੇ ਲਈ ਹਾਲਾਤ ਹੋਰ ਹੁੰਦੇ ਆ। ਇਹ ਗੱਲ ਵੱਖਰੀ ਹੈ ਕਿ ਅਪਰਾਧ ਕਰਨਾ ਹੀ ਨਹੀਂ ਚਾਹੀਦਾ, ਛੋਟਾ ਹੋਵੇ ਜਾਂ ਵੱਡਾ, ਚੋਰੀ ਕੱਖ ਦੀ ਹੋਵੇ ਜਾਂ ਲੱਖ ਦੀ, ਹੁੰਦੀ ਤਾਂ ਚੋਰੀ ਹੈ। ਪਰ ਹੁਣ ਵਕਤ ਦੱਸੂਗਾ ਕਿ ਅਦਿੱਤਿਆ ਇੰਸਾਂ ਕਦੋਂ ਤੇ ਕਿਵੇਂ ਲੱਭੂਗਾ, ਕਿਉਂਕਿ ਪੰਚਕੂਲੇ ਦੀ ਪੁਲਿਸ ਵੱਲੋਂ ਪਹਿਲਾਂ ਤਾਂ ਉਹਨੂੰ ਫੜਾਉਣ ਵਾਲੇ ਨੂੰ, ਉਹਦੀ ਜਾਣਕਾਰੀ ਦੇਣ ਵਾਲੇ ਨੂੰ 1 ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਸੀ। ਪਰ ਕੁਝ ਕੁ ਸਮੇਂ ਬਾਅਦ 2 ਲੱਖ ਰੁਪਏ ਦਾ ਇਹ ਇਨਾਮ ਕਰ ਦਿੱਤਾ ਗਿਆ। ਅਦਿੱਤਿਆ ਇੰਸਾਂ ਕੀ ਵਿਦੇਸ਼ ਭੱਜ ਗਿਆ? ਅਦਿੱਤਿਆ ਇੰਸਾਂ ਨੇ ਕੀ ਆਪਣੀ ਪਛਾਣ ਬਦਲ ਲਈ, ਆਪਣੀ ਵੇਸ਼-ਭੂਸ਼ਾ ਬਦਲ ਲਈ, ਜਾਂ ਕੀ ਉਹਦੇ ਵੱਲੋਂ ਕਿਸੇ ਮੰਤਰੀ ਸੰਤਰੀ ਦੇ ਘਰ ਦੇ ਵਿੱਚ ਲੁੱਕ ਕੇ ਹੀ ਸਾਰਾ ਕੰਮਕਾਜ ਚਲਾਇਆ ਜਾਂਦਾ? ਇਹ ਵਕਤ ਦੱਸੂਗਾ। ਪਰ ਜਦੋਂ ਹੁਣ ਅਦਿੱਤਿਆ ਇੰਸਾਂ ਨੂੰ ਫੜਨ ਦੀਆਂ ਖਬਰਾਂ ਆਉਂਦੀਆਂ ਕਿ ਕੋਈ ਜਾਣਕਾਰੀ ਦਿਓ 2 ਲੱਖ ਰੁਪਈਆ ਲੈ ਲਓ, ਕੋਈ ਜਾਣਕਾਰੀ ਦਿਓ 1.5 ਲੱਖ ਰੁਪਈਆ ਲੈ ਲਓ। ਜਿਵੇਂ ਕਿ ਅਸੀਂ ਦੇਖਿਆ ਕਿ ਹਨੀਪ੍ਰੀਤ ਨੂੰ ਲੱਭਦੇ ਤਾਂ ਬਾਕੀ ਵੱਖ-ਵੱਖ ਸੂਬਿਆਂ ਦੇ ਵਿੱਚ ਸੀ, ਪਰ ਲੱਭੀ ਉਹ ਅਖੀਰ ਦੇ ਉੱਤੇ ਜ਼ੀਰਕਪੁਰ ਦੇ ਵਿੱਚੋਂ। ਅਦਿੱਤਿਆ ਇੰਸਾਂ ਵੀ ਕਿਤੇ ਹੋ ਸਕਦਾ ਇੱਥੇ ਕਿਤੇ ਹੋਵੇ, ਪਰ ਵਕਤ ਦੱਸੂਗਾ ਕਿ ਉਹ ਮਿਲਦਾ ਕਿੱਥੋਂ ਆ, ਕਿਵੇਂ ਆ, ਤੇ ਗੁਰਮੀਤ ਰਾਮ ਰਹੀਮ ਦਾ ਭਵਿੱਖ ਕੀ ਹੈ, ਇਹਦੇ ਬਾਬਤ ਤਾਂ ਆਪਾਂ ਜਾਣਦੇ ਹਾਂ। ਪਰ ਡੇਰੇ ਨੂੰ ਸੰਭਾਲਣ ਵਾਲੇ ਉਹਦੇ ਪਰਿਵਾਰਕ ਜੀਆਂ ਦੇ ਵਿੱਚੋਂ ਕਿਹੜਾ ਅੱਗੇ ਆਊਗਾ? ਕੀ ਜਸਮੀਤ ਇੰਸਾਂ ਦੇ ਉੱਤੇ ਗੁਣਾ ਪਊਗਾ? ਕੀ ਡੇਰਾ ਪਹਿਲਾਂ ਵਰਗੀ ਪਛਾਣ ਹਾਸਲ ਕਰ ਸਕੂਗਾ? ਕੀ ਡੇਰਾ ਪ੍ਰੇਮੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਸਮੇਂ 'ਚ ਸਿਰਸੇ 'ਚ ਜਾ ਜੁੜਨਗੇ? ਇਹ ਵਕਤ ਦੇ ਉੱਤੇ ਨਿਰਭਰ ਕਰਦੀਆਂ ਗੱਲਾਂ ਨੇ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਣੇ ਇੱਕ ਛੋਟੀ ਜਿਹੀ ਬ੍ਰੇਕ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੇਟਫਾਰਮਸ ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੇਟਫਾਰਮਸ ਤੇ ਵੀ ਅਸੀਂ ਅਵੇਲੇਬਲ ਹਾਂ। ਤੇ ਸਾਡਾ Facebook ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। ਤਿੰਨੇ ਜਾਣੇ ਯਾਨੀ ਕਿ ਆਮ ਆਦਮੀ ਪਾਰਟੀ ਦੇ DN ਗੁਪਤਾ, ਸੁਸ਼ੀਲ ਗੁਪਤਾ ਤੇ ਸੰਜੇ ਸਿੰਘ, ਇਹ ਰਾਜ ਸਭਾ ਦੇ ਮੈਂਬਰ ਬਣ ਗਏ ਆ, ਪੌੜੀਆਂ ਚੜ੍ਹਨ ਦੇ ਵਿੱਚ ਸਫਲਤਾ ਹਾਸਲ ਕਰ ਗਏ ਆ। ਪਰ ਕਮਾਲ ਦੀ ਗੱਲ ਦੋਸਤੋ ਇਹ ਹੈ ਕਿ ਕੁਮਾਰ ਵਿਸ਼ਵਾਸ ਨੇ ਇਸ ਵਕਤ ਬੋਲਬਾਣੀ ਦੇ ਨਾਲ, ਆਪਣੇ ਤਰਕ ਦੇ ਨਾਲ, ਆਪਣੀ ਵਿਰੋਧਤਾ ਦੇ ਨਾਲ ਤੇ ਆਪਣੀ ਵਾਜਬ ਵਿਰੋਧਤਾ ਦੇ ਨਾਲ ਇੱਕ ਵਾਰ ਫਿਰ ਭਾਰਤੀ ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚਿਆ। ਮੈਂ ਨਿੱਜੀ ਤੌਰ ਦੇ ਉੱਤੇ ਇਹ ਗੱਲ ਮਹਿਸੂਸ ਕਰਦਾ, ਕੱਲ੍ਹ ਵੀ ਗੱਲ ਕੀਤੀ ਸੀ ਕਿ ਕੁਮਾਰ ਵਿਸ਼ਵਾਸ ਦੇ ਵਿੱਚ ਹੋ ਸਕਦਾ 100 ਕਿਸਮ ਦੀਆਂ ਖਾਮੀਆਂ ਹੋਣ। ਹੋ ਸਕਦਾ ਉਹਨੇ ਕਦੇ, ਜਿਵੇਂ ਕਿ ਗੋਪਾਲ ਰਾਏ ਨੇ ਕਿਹਾ ਕਿ ਕੁਮਾਰ ਵਿਸ਼ਵਾਸ ਨੇ ਸਾਡੀ ਸਰਕਾਰ ਡੇਗਣ ਦੀ ਕੋਸ਼ਿਸ਼ ਕੀਤੀ ਸਮੇਂ-ਸਮੇਂ 'ਤੇ, ਹੋ ਸਕਦਾ ਇਹ ਗੱਲ ਵੀ ਹੋਵੇ, ਹੋ ਸਕਦਾ ਕੋਈ ਸਿਧਾਂਤਕ ਮਤਭੇਦ ਵੀ ਹੋਣ, ਪਰ ਸੁਸ਼ੀਲ ਗੁਪਤੇ ਨਾਲੋਂ ਤਾਂ ਉਹ ਫਿਰ ਵੀ ਚੰਗਾ। ਸੁਸ਼ੀਲ ਗੁਪਤੇ ਦੀ ਦੇਣ ਕੀ ਆ ਆਮ ਆਦਮੀ ਪਾਰਟੀ ਨੂੰ? 0, ਯਾਨੀ ਕਿ 1 ਪੈਸੇ ਦਾ ਯੋਗਦਾਨ ਉਹਦਾ ਹਾਲੇ ਤੱਕ ਨਹੀਂ। ਉਹ ਬੰਦਾ ਜਿਹਦੇ ਵੱਲੋਂ ਕੇਜਰੀਵਾਲ ਦੇ ਖਿਲਾਫ ਇੰਨੀ ਸਮੇਂ-ਸਮੇਂ 'ਤੇ ਜ਼ਹਿਰ ਉਗਲੀ ਗਈ ਹੋਵੇ, ਜਿਹੜਾ ਬੰਦਾ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਚੋਣ ਲੜਿਆ ਹੋਵੇ ਕਾਂਗਰਸ ਦੀ ਟਿਕਟ ਦੇ ਉੱਤੇ, ਜਿਹੜਾ ਬੰਦਾ 35-38 ਦਿਨ ਪਹਿਲਾਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਇਆ ਹੋਵੇ ਤੇ ਉਸ ਬੰਦੇ ਨੂੰ ਰਾਜ ਸਭਾ ਦੀ ਮੈਂਬਰੀ ਮਿਲ ਜਾਵੇ, ਇਹਦੇ ਉੱਤੇ ਹੈਰਾਨੀ ਹੋਣੀ ਕੁਦਰਤੀ ਹੈ। ਉਹ ਬੰਦਾ ਕੁਮਾਰ ਵਿਸ਼ਵਾਸ ਜਿੰਨਾ ਕਾਬਲ ਵੀ ਨਹੀਂ, ਕੁਮਾਰ ਵਿਸ਼ਵਾਸ ਜਿੰਨੀ ਮਕਬੂਲੀਅਤ ਵੀ ਨਹੀਂ, ਉਹ ਕੋਈ ਆਮ ਆਦਮੀ ਪਾਰਟੀ ਦਾ ਸੰਸਥਾਪਕ ਵੀ ਨਹੀਂ
ਤੇ ਫਿਰ ਪਤਾ ਨਹੀਂ ਕੇਜਰੀਵਾਲ ਦੀਆਂ ਕਿਹੜੀਆਂ ਮਜਬੂਰੀਆਂ ਜਿਹਦੇ ਕਰਕੇ ਇਹਨਾਂ ਲੋਕਾਂ ਨੂੰ ਵੀ ਨਾਲ ਜੋੜਨਾ ਪੈ ਰਿਹਾ ਤੇ ਇੰਨੀਆਂ ਵੱਡੀਆਂ ਕੁਰਸੀਆਂ ਦੇ ਉੱਤੇ ਬਿਠਾਉਣਾ ਪੈ ਰਿਹਾ। ਪਰ ਹੁਣ ਕੁਮਾਰ ਵਿਸ਼ਵਾਸ ਵਾਲਾ ਜਿਹੜਾ ਮਸਲਾ ਹੈ, ਜਿਹੜਾ ਕਿ 2 ਗੁਪਤਿਆਂ ਨੂੰ ਰਾਜ ਸਭਾ ਦੇ ਵਿੱਚ ਪਹੁੰਚਾਉਣ ਵਾਲਾ ਮਸਲਾ ਹੈ, ਇਹਦੇ ਕਰਕੇ ਪੰਜਾਬ ਦੇ ਕਈ ਵਿਧਾਇਕ ਵੀ ਨਾਰਾਜ਼ ਹੋ ਗਏ ਆ। ਪੰਜਾਬ ਦੇ ਜਿਹੜੇ ਵਿਧਾਇਕ ਨੇ ਕੰਵਰ ਸੰਧੂ ਹੋਰੀ, ਇਹਨਾਂ ਨੇ ਮਨੀਸ਼ ਸਿਸੋਦੀਆ ਜਿਹੜੇ ਕਿ ਦਿੱਲੀ ਦੇ ਉਪ ਮੁੱਖ ਮੰਤਰੀ ਆ, ਉਹਨਾਂ ਨੂੰ ਇੱਕ ਖੱਤ ਲਿਖਿਆ ਤੇ ਖੱਤ ਦੇ ਵਿੱਚ ਇਹ ਗੱਲ ਕਹੀ ਆ ਕਿ ਪੰਜਾਬ ਦੇ ਵੀ ਕਈ ਵਿਧਾਇਕ ਨਿਰਾਸ਼ ਚੱਲ ਰਹੇ ਆ ਤੁਹਾਡੇ ਇਹਨਾਂ ਫੈਸਲਿਆਂ ਦੇ ਕਰਕੇ। ਹਾਲਾਂਕਿ ਪੰਜਾਬ ਦੇ ਵਿਧਾਇਕਾਂ ਦੇ ਵਿੱਚ ਇਹਨਾਂ ਜਿਗਰਾ ਨਹੀਂ ਕਿ ਉਹ ਲਿਖਤੀ ਰੂਪ ਦੇ ਵਿੱਚ ਕੇਜਰੀਵਾਲ ਨੂੰ ਦੇ ਸਕਣ ਕਿ ਸਾਡਾ ਵੀ ਕੋਈ ਸਿੱਖ ਭਾਈਚਾਰੇ ਦਾ ਨੁਮਾਇੰਦਾ ਰਾਜ ਸਭਾ ਦੇ ਵਿੱਚ ਬਿਠਾਓ ਤਾਂ ਅਸੀਂ ਤੁਹਾਡੇ ਨਾਲ ਆ, ਕਿਉਂਕਿ ਉਹ ਸਿਰਫ ਯੈਸ ਸਰ, ਜੀ ਹਜ਼ੂਰ ਇਹ ਗੱਲ ਕਹਿਣੀ ਜਾਣਦੇ ਆ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਕਿ ਨਾ ਕੰਵਰ ਸੰਧੂ ਨੇ, ਨਾ ਸੁਖਪਾਲ ਖਹਿਰੇ ਨੇ, ਨਾ ਬੀਬੀ ਬਲਜਿੰਦਰ ਕੌਰ ਨੇ, ਨਾ ਭਗਵੰਤ ਮਾਨ ਨੇ, ਨਾ ਫੂਲਕੇ ਹੋਰਾਂ ਨੇ, ਨਾ ਹੀ ਆਮ ਆਦਮੀ ਪਾਰਟੀ ਦਾ ਕੋਈ ਹੋਰ ਵਿਧਾਇਕ ਜਾਂ ਲੋਕ ਸਭਾ ਦਾ ਮੈਂਬਰ ਹੈ ਜਿਹਦੇ ਵੱਲੋਂ ਇਹ ਗੱਲ ਕਹੀ ਗਈ ਹੋਵੇ ਕਿ ਪੰਜਾਬ ਤੋਂ ਵੀ ਸਾਨੂੰ ਇੱਕ ਰਾਜ ਸਭਾ ਦਾ ਮੈਂਬਰ ਹੈ ਜਿਹੜਾ ਚਾਹੀਦਾ। ਰਾਜ ਸਭਾ ਦੇ ਵਿੱਚ ਸਾਡਾ ਪੰਜਾਬ ਦਾ ਵੀ ਕੋਈ ਨੁਮਾਇੰਦਾ ਭੇਜੋ ਜਿਹੜਾ ਕਿ ਸਾਡੇ ਸਿੱਖ ਚਿਹਰੇ ਦੇ ਵਿੱਚੋਂ ਹੋਵੇ। ਮੇਰੇ ਖਿਆਲ ਦੇ ਮੁਤਾਬਕ ਤਾਂ ਜੇਕਰ ਆਮ ਆਦਮੀ ਪਾਰਟੀ ਇੱਕ ਕੋਈ ਨਾ ਕੋਈ ਤਿੰਨਾਂ ਦੇ ਵਿੱਚੋਂ ਸਿੱਖ ਚਿਹਰਾ ਰਾਜ ਸਭਾ ਦੀਆਂ ਪੌੜੀਆਂ ਚੜ੍ਹਾਉਂਦੀ ਤਾਂ ਪਾਰਟੀ ਦੇ ਵਿੱਚ ਵੀ ਇੱਕ ਨਵੀਂ ਊਰਜਾ ਆਉਣੀ ਸੀ ਤੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਵਿੱਚ ਵੀ ਇੱਕ ਵਾਰ ਫੇਰ ਨਵੀਂ ਜਿਹੜੀ ਊਰਜਾ ਉਹ ਭਰੀ ਜਾਣੀ ਸੀ। ਪਰ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਹੋਣਗੀਆਂ। ਕੰਵਰ ਸੰਧੂ ਦੇ ਵੱਲੋਂ ਜਿਹੜੀ ਚਿੱਠੀ ਲਿਖੀ ਗਈ ਆ ਮਨੀਸ਼ ਸਿਸੋਦੀਆ ਨੂੰ, ਉਹਦਾ ਕੋਈ ਭਵਿੱਖ ਦੇ ਵਿੱਚ ਨਤੀਜਾ ਤਾਂ ਨਹੀਂ ਨਿਕਲਣਾ, ਇਹ ਤਾਂ ਗੱਲ ਪੱਕੀ ਆ। ਪਰ ਉਹਨੇ ਆਪਣੇ ਮਨ ਦੇ ਵਲਵਲੇ ਜ਼ਰੂਰ ਜ਼ਾਹਰ ਕੀਤੇ ਆ ਤੇ ਉਹ ਕਿਹੜੇ ਵਲਵਲੇ ਆ, ਇਹਦਾ ਵੇਰਵਾ ਇਸ ਤਰੀਕੇ ਨਾਲ ਕਿ ਵਿਵਾਦਤ ਕਾਰੋਬਾਰੀ ਨੂੰ ਲੈ ਕੇ ਰਾਜ ਸਭਾ ਲਈ ਨਾਮਜ਼ਦ ਕਰਕੇ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਉੱਤੇ ਆਈ ਆਮ ਆਦਮੀ ਪਾਰਟੀ ਨੂੰ ਹੁਣ ਪੰਜਾਬ ਦੇ ਵਿੱਚ ਆਪਣੇ ਵਿਧਾਇਕਾਂ ਦੀ ਨਾਰਾਜ਼ਗੀ ਵੀ ਸਹਿੜਨੀ ਪੈ ਸਕਦੀ ਹੈ। ਪੰਜਾਬ ਦੇ ਵਿੱਚ 6 ਦੇ ਕਰੀਬ ਵਿਧਾਇਕਾਂ ਨੇ ਪਾਰਟੀ ਦੀ ਚੋਣ ਤੇ ਨਾਰਾਜ਼ਗੀ ਜਤਾਈ ਹੈ। ਇਹ ਤੱਥ ਉਸ ਵਕਤ ਸਾਹਮਣੇ ਆਇਆ ਜਦੋਂ ਆਮ ਆਦਮੀ ਪਾਰਟੀ ਦੇ ਉੱਘੇ ਆਗੂਆਂ ਦੇ ਵਿੱਚ ਸ਼ੁਮਾਰ ਖਰੜ ਤੋਂ ਵਿਧਾਇਕ ਕੰਵਰ ਸੰਧੂ ਨੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਨੂੰ ਗੁਪਤ ਪੱਤਰ ਭੇਜਿਆ। ਸੰਧੂ ਨੇ ਕਿਹਾ ਕਿ ਰਾਜ ਸਭਾ ਦੀਆਂ ਵਿਵਾਦਤ ਨਾਮਜ਼ਦਗੀਆਂ ਮਗਰੋਂ ਅਸੀਂ ਸਿਆਸੀ ਸੂਝ ਪੱਖੋਂ ਪਛੜਦੇ ਨਜ਼ਰ ਆ ਰਹੇ ਹਾਂ। ਉਹਨਾਂ ਨੇ ਕਿਹਾ ਇਸ ਮਾਮਲੇ ਦਾ ਭਾਵੇਂ ਪਾਰਟੀ ਦੀ ਪੰਜਾਬ ਇਕਾਈ ਨਾਲ ਸਿੱਧੇ ਤੌਰ ਤੇ ਕੋਈ ਸਬੰਧ ਨਹੀਂ, ਪਰ ਮੈਨੂੰ ਮਹਿਸੂਸ ਹੋ ਰਿਹਾ ਕਿ ਵਿਧਾਇਕਾਂ ਤੇ ਵਲੰਟੀਅਰਸ ਦੇ ਨਾਲ ਪ੍ਰਵਾਸੀ ਭਾਰਤੀਆਂ ਦੇ ਜਜ਼ਬਾਤ ਤੋਂ ਸੀਨੀਅਰ ਲੀਡਰਸ਼ਿਪ ਨੂੰ ਜਾਣੂ ਕਰਵਾਉਣਾ ਬਣਦਾ ਹੈ। ਸੰਧੂ ਨੇ ਕਿਹਾ ਕਿ ਕਰੀਬ 6 ਵਿਧਾਇਕ ਸੁਸ਼ੀਲ ਗੁਪਤਾ ਤੇ ਐਨਡੀ ਗੁਪਤਾ ਦੀ ਨਾਮਜ਼ਦਗੀ ਤੋਂ ਨਿਰਾਸ਼ ਨੇ। ਉਹਨਾਂ ਦਾ ਮੰਨਣਾ ਹੈ ਕਿ ਕੁਮਾਰ ਵਿਸ਼ਵਾਸ ਤੇ ਆਸ਼ੂਤੋਸ਼ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਪੱਤਰ ਦੇ ਵਿੱਚ ਉਹਨਾਂ ਨੇ ਸਿਸੋਦੀਆ ਨੂੰ ਭਰੋਸਾ ਦਿੱਤਾ ਕਿ ਉਹ ਇਸ ਮੁੱਦੇ ਨੂੰ ਮੀਡੀਆ ਦੇ ਵਿੱਚ ਨਹੀਂ ਲੈ ਕੇ ਜਾਣਗੇ, ਪਰ ਸਾਰੇ ਅਖਬਾਰਾਂ ਦੀਆਂ ਸੰਪਾਦਕੀਆਂ ਨੇ ਪਾਰਟੀ ਦੀ ਲਾਪਾ ਕੀਤੀ ਹੈ। ਇੱਥੋਂ ਤੱਕ ਕਿ ਟੀਵੀ ਚੈਨਲਾਂ ਉੱਤੇ ਪਾਰਟੀ ਦੇ ਮੈਂਬਰਾਂ ਨੂੰ ਜਵਾਬ ਦੇਣਾ ਮੁਸ਼ਕਲ ਹੋ ਰਿਹਾ। ਸੰਧੂ ਨੇ ਚੇਤੇ ਕਰਵਾਇਆ ਕਿ ਸੁੱਚਾ ਸਿੰਘ ਛੋਟੇਪੁਰ ਨੂੰ ਪਾਰਟੀ 'ਚ ਕੱਢਣ ਵੇਲੇ ਵੀ ਉਹਨਾਂ ਦੀ ਗੱਲ ਨੂੰ ਨਹੀਂ ਸੀ ਮੰਨਿਆ ਗਿਆ, ਜਿਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਚੋਣਾਂ 'ਚ ਪਾਰਟੀ ਦਾ ਨਿਗਾਰ ਆਉਣਾ ਸ਼ੁਰੂ ਹੋਇਆ ਸੀ। ਜਦੋਂ ਸੰਧੂ ਨਾਲ ਇਸ ਬਾਰੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕੋਈ ਟਿੱਪਣੀ ਕਰਨ ਤੋਂ ਇਨਕਾਰ ਕਰਦਿਆਂ ਕਿਹਾ ਕਿ ਇਹ ਮਾਮਲਾ ਉਹਨਾਂ ਤੇ ਪਾਰਟੀ ਦੇ ਵਿਚਕਾਰ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਆਮ ਆਦਮੀ ਪਾਰਟੀ ਨੇ ਬੰਦੇ ਜੋੜੇ ਤਾਂ ਬਹੁਤ ਸਾਰੇ ਨਾਲ, ਪਰ ਸੰਭਾਲ ਕੇ ਨਹੀਂ ਰੱਖੇ। ਕਈ ਲੋਕਾਂ ਨੂੰ ਹੋ ਸਕਦਾ ਇਹ ਵੀ ਗੱਲ ਚੰਗੀ ਨਾ ਲੱਗੇ, ਕਿਉਂਕਿ ਅਸੀਂ ਜਨੂਨ ਦੇ ਵਹਿਣ ਦੇ ਵਿੱਚ ਇਹ ਗੱਲ ਮੰਨ ਕੇ ਨਹੀਂ ਰਾਜ਼ੀ ਹੁੰਦੇ ਕਿ ਤਸਵੀਰ ਦਾ ਦੂਜਾ ਪਾਸਾ ਵੀ ਹੈਗਾ। ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਵੀ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਇਕਜੁੱਟਤਾ ਨਹੀਂ। ਜਦੋਂ ਖਹਿਰੇ ਦਾ ਮਾਮਲਾ ਹੁਣ ਸੰਮਣ ਵਿਵਾਦ ਵਾਲਾ ਪਿੱਛੇ ਜੇ ਸਾਹਮਣੇ ਆਇਆ ਸੀ, ਪੰਜਾਬ ਦਾ ਕੋਈ ਇੱਕ ਵੀ ਵਿਧਾਇਕ, ਪੰਜਾਬ ਦਾ ਕੋਈ ਇੱਕ ਵੀ ਸੀਨੀਅਰ ਆਮ ਆਦਮੀ ਪਾਰਟੀ ਦਾ ਲੀਡਰ ਖਹਿਰੇ ਦੇ ਹੱਕ ਦੇ ਵਿੱਚ ਕਿਉਂ ਨਹੀਂ ਬੋਲਿਆ, ਸਿਵਾਏ ਬੈਂਸ ਭਰਾਵਾਂ ਦੇ। ਹੋਰ ਨਾ ਤਾਂ ਭਗਵੰਤ ਮਾਨ ਨੇ, ਨਾ ਬਲਜਿੰਦਰ ਕੌਰ ਨੇ, ਨਾ ਕੰਵਰ ਸੰਧੂ ਨੇ, ਨਾ ਫੂਲਕੇ ਹੋਰਾਂ ਨੇ ਕਦੇ ਖਹਿਰੇ ਦੇ ਹੱਕ ਦੇ ਵਿੱਚ ਬਿਆਨ ਤੱਕ ਨਹੀਂ ਸੀ ਜਾਰੀ ਕੀਤਾ। ਜਦੋਂ ਉੱਪਰਲੀ ਅਦਾਲਤ ਦੇ ਵੱਲੋਂ ਰਾਹਤ ਦੇ ਦਿੱਤੀ ਗਈ ਖਹਿਰੇ ਨੂੰ, ਫਿਰ ਭਗਵੰਤ ਮਾਨ ਇੱਕ ਵਾਰ ਸਾਹਮਣੇ ਆਏ। ਉਹਨਾਂ ਨੇ ਕਿਹਾ ਜੀ ਅਸੀਂ ਖਹਿਰੇ ਦੇ ਨਾਲ ਆ, ਖਹਿਰੇ ਨਾਲ ਵਧੀਕੀ ਕੀਤੀ ਜਾ ਰਹੀ ਹੈ, ਪਰ ਅਸੀਂ ਡਟ ਕੇ ਖੜੇ ਰਵਾਂਗੇ। ਯਾਨੀ ਕਿ ਈਦ ਪਿੱਛੋਂ ਤੰਬਾ ਫੂਕਣ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਫਾਇਦਾ ਕੋਈ ਨਹੀਂ ਸੀਗਾ। ਪਰ ਇਸ ਵਕਤ ਵੀ ਆਮ ਆਦਮੀ ਪਾਰਟੀ ਦੇ ਜਿਹੜੇ 5 ਜਾਂ 6 ਜਾਂ 7 ਜਿੰਨੇ ਵੀ ਵਿਧਾਇਕ ਨੇ, ਭਾਵੇਂ ਕਿ ਉਹਨਾਂ ਦੇ ਨਾਂ ਇਸ ਰਿਪੋਰਟ ਦੇ ਜ਼ਰੀਏ ਸਾਹਮਣੇ ਨਹੀਂ ਆਏ, ਪਰ ਕੰਵਰ ਸੰਧੂ ਨੇ ਜਿਹੜਾ ਗੁਪਤ ਪੱਤਰ ਭੇਜਿਆ, ਇਹ ਭੇਜਣ ਦੀ ਲੋੜ ਸੀ ਤਾਂ ਜੋ ਪਾਰਟੀ ਹਾਈਕਮਾਨ ਨੂੰ ਸ਼ੀਸ਼ਾ ਦਿਖਾਇਆ ਜਾ ਸਕੇ। ਆਮ ਆਦਮੀ ਪਾਰਟੀ ਸਿਧਾਂਤਾਂ ਤੋਂ ਭਟਕ ਚੁੱਕੀ ਹੈ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਸੁਸ਼ੀਲ ਗੁਪਤੇ ਵਰਗੇ ਲੋਕਾਂ ਦੀ ਆਮ ਆਦਮੀ ਪਾਰਟੀ ਨੂੰ ਕੋਈ ਲੋੜ ਨਹੀਂ। ਕਦੇ ਸੁਸ਼ੀਲ ਗੁਪਤੇ ਨੇ ਪੰਜਾਬ ਦੀਆਂ ਕੰਧਾਂ ਦੇ ਉੱਤੇ ਆ ਕੇ ਪੋਸਟਰ ਨਹੀਂ ਲਾਏ, ਕਦੇ ਸੁਸ਼ੀਲ ਗੁਪਤੇ ਨੇ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੇ ਝਾੜੂ ਦਾ ਪ੍ਰਚਾਰ ਨਹੀਂ ਕੀਤਾ, ਕਦੇ ਸੁਸ਼ੀਲ ਗੁਪਤੇ ਨੇ ਆ ਕੇ ਇਹ ਗੱਲ ਨਹੀਂ ਕਹੀ ਕਿ ਮੈਂ ਬਾਦਲਾਂ ਦੇ ਗੜ੍ਹ ਦੇ ਵਿੱਚ ਜਾ ਕੇ ਚੋਣ ਲੜਨ ਨੂੰ ਤਿਆਰ ਹਾਂ। ਇਹ ਉਹ ਲੋਕ ਆ ਜਿਹੜੇ ਚਾਂਦੀ ਦਾ ਚਮਚਾ ਮੂੰਹ ਦੇ ਵਿੱਚ ਲੈ ਕੇ ਜੰਮੇ ਆ। ਇਹ ਉਹ ਲੋਕ ਆ ਜਿਹੜੇ ਵੱਖ-ਵੱਖ ਸੰਸਥਾਵਾਂ ਚਲਾ ਕੇ, ਭਾਵੇਂ ਉਹ ਸਕੂਲ ਹੋਣ ਤੇ ਭਾਵੇਂ ਉਹ ਮੈਡੀਕਲ ਕਾਲਜ ਹੋਣ, ਇਹਨਾਂ ਨੇ ਆਪਣੀ ਰਾਜਨੀਤੀ ਵੀ ਕਰਨੀ ਹੈ। ਇਹਨਾਂ ਦੇ ਕੋਲੇ ਪੈਸਾ ਟਕਾ ਵੀ ਹੈਗਾ, ਇਹਨਾਂ ਦਾ ਅਸਰ ਰਸੂਖ ਹੈਗਾ ਅੰਦਰ ਖਾਤੇ।
ਤੇ ਬਾਹਰ ਮੁਖੀ ਇਹ ਹੁਣ ਬਣਾਉਣਗੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਇਹਨਾਂ ਪੈਸਾ ਪੱਤੀਆਂ ਤੋਂ ਦੂਰ ਰਹਿਣ ਦੀ ਲੋੜ ਸੀ। ਆਮ ਆਦਮੀ ਪਾਰਟੀ ਦੀ ਪਛਾਣ ਇਹ ਹੈ ਕਿ ਇਹ ਅਮੀਰ ਨਹੀਂ, ਇਹ ਮਾਤੜ ਲੋਕਾਂ ਦੀ ਪਾਰਟੀ ਹੈ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ। ਪਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਹੁਣ ਸਰਮਾਏਦਾਰ ਲੋਕਾਂ ਨੂੰ ਆਪਣੇ ਨਾਲ ਜੋੜ ਰਹੀ ਹੈ, ਉਹਦੇ ਨਾਲ ਜਿੱਥੇ-ਜਿੱਥੇ ਵੀ ਪਾਰਟੀ ਦੀ ਚੰਗੀ ਸਾਖ ਸੀ ਉਹਨੂੰ ਬਹੁਤ ਵੱਡੇ ਪੱਧਰ ਤੇ ਖੋਰਾ ਲੱਗ ਰਿਹਾ। ਇਹਦੇ ਵਿੱਚ ਇੱਕ ਹੋਰ ਗੱਲ ਦਰਜ ਕਰਨੀ ਬਣਦੀ ਹੈ ਕਿ ਗੋਪਾਲ ਰਾਏ ਨੇ ਕੀ ਕਿਹਾ, ਜਿਹੜੇ ਕਿ ਦਿੱਲੀ ਦੇ ਵਿੱਚ ਕੈਬਨਿਟ ਮੰਤਰੀ ਹੈ। ਉਹਨਾਂ ਨੇ ਕਿਹਾ ਕਿ ਸੁਸ਼ੀਲ ਗੁਪਤੇ ਦਾ ਹਰਿਆਣੇ ਵਿੱਚ ਬਹੁਤ ਚੰਗਾ ਆਧਾਰ ਹੈ, ਅਸੀਂ ਸੁਸ਼ੀਲ ਗੁਪਤਾ ਨੂੰ ਹਰਿਆਣੇ ਦੇ ਵਿੱਚ ਕਮਾਨ ਸੌਂਪਾਂਗੇ, ਸਾਡਾ ਭਵਿੱਖ ਦੇ ਵਿੱਚ ਹਰਿਆਣੇ ਦੇ ਵਿੱਚ ਚੰਗਾ ਆਧਾਰ ਬਣ ਜਾਣਾ। ਯਾਨੀ ਕਿ ਸਾਨੂੰ ਉੱਥੇ ਤਾਂ ਫਿਕਰ ਹੈ ਜਿੱਥੇ ਆਧਾਰ ਨਹੀਂ, ਵੀ ਇੱਥੇ ਅਸੀਂ ਆਧਾਰ ਬਣਾ ਲਈਏ। ਜਿੱਥੇ ਪਹਿਲਾਂ ਹੀ ਆਧਾਰ ਸੀ ਉਹਦਾ ਕੋਈ ਫਿਕਰ ਨਹੀਂ ਵੀ ਲੋਕ ਉੱਥੋਂ ਦੇ ਕੀ ਸੋਚਦੇ ਆ ਸਾਡੇ ਇਹਨਾਂ ਫੈਸਲਿਆਂ ਬਾਰੇ। ਸੋ ਮੇਰੇ ਖਿਆਲ ਦੇ ਮੁਤਾਬਕ ਤਾਂ ਆਮ ਆਦਮੀ ਪਾਰਟੀ ਨੂੰ ਚੰਡਾਲ ਚੌਂਕੜੀ ਜਿਹੜੀ ਆਲੇ ਦੁਆਲੇ ਚੁੰਬੜੀ ਹੋਈ ਹੈ ਇਹ ਪਰੇ ਕਰਨੀ ਚਾਹੀਦੀ ਹੈ। ਸਿਰਫ ਤੇ ਸਿਰਫ ਵਲੰਟੀਅਰਾਂ ਦੀਆਂ, ਪੰਜਾਬ ਦੇ ਨੇਤਾਵਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਆ ਕੇ ਮੇਰੇ ਖਿਆਲ ਦੇ ਮੁਤਾਬਕ ਤਾਂ ਘਰ ਘਰ ਜਾ ਕੇ ਜਾਂ ਵੱਖ-ਵੱਖ ਥਾਵਾਂ ਦੇ ਉੱਤੇ ਰੈਲੀਆਂ ਕਰਕੇ ਇਹ ਸੋਚ ਪਰਖਣੀ ਚਾਹੀਦੀ ਹੈ ਲੋਕਾਂ ਦੀ ਨਬਜ਼ ਟੋਣੀ ਚਾਹੀਦੀ ਆ ਵੀ ਲੋਕ ਸੋਚਦੇ ਕੀ ਸਾਡੇ ਬਾਰੇ। ਤੇ ਜੇਕਰ ਅਸੀਂ ਸੁਣੀਆਂ ਗੱਲਾਂ ਕਿ ਤੁਹਾਡੇ ਬਾਰੇ ਬਹੁਤ ਬੱਲੇ-ਬੱਲੇ ਹੈ ਜੀ, ਪਾਰਟੀ ਨੂੰ ਕੋਈ ਨੁਕਸਾਨ ਨਹੀਂ, ਆਪਾਂ ਗੁਜਰਾਤ ਦੇ ਵਿੱਚ 29 ਉਮੀਦਵਾਰ ਖੜੇ ਕੀਤੇ, 29 ਦੇ ਵਿੱਚੋਂ ਇੱਕ ਦੀ ਵੀ ਜ਼ਮਾਨਤ ਨਹੀਂ ਬਚੀ, 17-18 ਇਹੋ ਜਿਹੇ ਆ ਜਿਨ੍ਹਾਂ ਨੂੰ ਉਨੀਆਂ ਵੋਟਾਂ ਵੀ ਨਹੀਂ ਪਈਆਂ ਜਿੰਨੀਆਂ ਨੋਟਾਂ ਦੇ ਬਟਨ ਨੂੰ ਪਈਆਂ। ਇਸ ਕਰਕੇ ਪੰਜਾਬ ਦੇ ਵਿੱਚ ਭਵਿੱਖ ਦੇ ਅੰਦਰ ਇਹ ਹਾਲ ਨਾ ਹੋਵੇ, ਕੁਝ ਨਾ ਕੁਝ ਸੋਚਣਾ ਚਾਹੀਦਾ ਹੈ। ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਜੇਕਰ ਆ ਕੇ ਰਹਿਣਗੇ ਤਾਂ ਕੋਈ ਫਾਇਦਾ ਹੋ ਸਕਦਾ ਹੈ, ਨਹੀਂ ਤਾਂ ਜੇਕਰ ਉਹ ਦਿੱਲੀ ਦੇ ਵਿੱਚ ਬੈਠੇ ਹੀ ਸਾਰਾ ਕੁਝ ਪੰਜਾਬ ਬਾਰੇ ਸੋਚਣਗੇ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਜੇਕਰ ਹਾਲਾਤ ਇਹੀ ਨਜ਼ਰ ਆਉਂਦੇ ਰਹੇ ਤਾਂ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸੋਚਣਾ ਨਹੀਂ ਚਾਹੀਦਾ ਕਿ ਪਾਰਟੀ ਨੂੰ ਇੱਕ ਵੀ ਸੀਟ ਮਿਲੇਗੀ। ਸੋ ਇਸ ਕਰਕੇ ਮੌਕਾ ਸਾਂਭਣ ਦੀ ਹਾਲੇ ਵੀ ਲੋੜ ਹੈ। ਖਬਰਾਂ ਦੇ ਉੱਤੇ ਵਿਚਾਰ ਚਰਚਾ ਦੋਸਤੋ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ, ਪਰ ਪਹਿਲਾਂ ਲੈਣੇ ਇੱਕ ਛੋਟੀ ਜਿਹੀ ਬ੍ਰੇਕ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ-ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੇਟਫਾਰਮਸ ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੇਟਫਾਰਮਸ ਤੇ ਵੀ ਅਸੀਂ ਅਵੇਲੇਬਲ ਹਾਂ ਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਕੁਝ ਹੋਰ ਖਬਰਾਂ ਦੇ ਉੱਤੇ ਟਿੱਪਣੀਆਂ ਕਰਦੇ ਹਾਂ। ਕੁਝ ਸਮਾਂ ਪਹਿਲਾਂ ਚਮਕੌਰ ਸਾਹਿਬ ਦੇ ਵਿੱਚ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਸਿਆਸੀ ਕਾਨਫਰੰਸਾਂ ਨਹੀਂ ਕੀਤੀਆਂ ਗਈਆਂ। ਉਸ ਵਕਤ ਅਸੀਂ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਸੀ ਤੇ ਇਹ ਗੱਲ ਕਹੀ ਸੀ ਕਿ ਆਮ ਆਦਮੀ ਪਾਰਟੀ ਨੇ ਪਹਿਲ ਕੀਤੀ ਹੈ ਇਹ ਗੱਲ ਕਹਿਣ ਦੇ ਵਿੱਚ ਕਿ ਅਸੀਂ ਐਤਕੀ ਸਿਆਸੀ ਕਾਨਫਰੰਸਾਂ ਨਹੀਂ ਕਰਨੀਆਂ ਤੇ ਅਸੀਂ ਭਵਿੱਖ ਦੇ ਵਿੱਚ ਵੀ ਸਿਆਸੀ ਕਾਨਫਰੰਸਾਂ ਇਤਿਹਾਸਕ ਜੋੜ ਮੇਲਿਆਂ ਦੇ ਮੌਕੇ ਨਹੀਂ ਕਰਾਂਗੇ। ਅਸੀਂ ਵਾਰ-ਵਾਰ ਇਸ ਗੱਲ ਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਰਾਜਨੀਤਿਕ ਪਾਰਟੀਆਂ ਤੱਕ ਇਹ ਸੁਨੇਹਾ ਪਹੁੰਚਾਇਆ ਜਾਵੇ ਕਿ ਲੋਕਾਂ ਨੇ ਤੁਹਾਡੀਆਂ ਯਬਲੀਆਂ ਨਹੀਂ ਸੁਣਨੀਆਂ ਹੁੰਦੀਆਂ ਇਹਨਾਂ ਇਤਿਹਾਸਕ ਜੋੜ ਮੇਲਿਆਂ ਵਿੱਚ ਆ ਕੇ। ਤੁਸੀਂ ਇਤਿਹਾਸਕ ਜੋੜ ਮੇਲੇ ਦੀ ਮਹੱਤਤਾ ਦੇ ਬਾਰੇ ਤਾਂ 1% ਦੀ ਗੱਲ ਵੀ ਨਹੀਂ ਕਰਦੇ, ਬਸ ਉੱਥੇ ਜੋ ਮੂੰਹ ਆਇਆ ਬੋਲਦੇ ਹੋ, ਸ਼ਬਦਕ ਦੂਸ਼ਣਬਾਜ਼ੀ ਕਰਦੇ ਹੋ, ਦੂਜੇ ਨੂੰ ਬੁਰਾ ਭਲਾ ਕਹਿੰਦੇ ਹੋ। ਜਿਵੇਂ ਆਮ ਰੈਲੀਆਂ ਹੁੰਦੀਆਂ ਤੁਸੀਂ ਇਹਨਾਂ ਕਾਨਫਰੰਸਾਂ ਨੂੰ ਇੱਕ ਰੈਲੀ ਦੇ ਰੂਪ ਦੇ ਵਿੱਚ ਲੈਂਦੇ ਹੋ। ਪਰ ਹੁਣ ਜਾਣਕਾਰੀ ਇਹ ਮਿਲੀ ਹੈ ਕਿ ਅਕਾਲੀ ਦਲ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮਾਘੀ ਮੇਲੇ ਦੀ ਜਿਹੜੀ ਕਾਨਫਰੰਸ ਹੁੰਦੀ ਆ ਮੁਕਤਸਰ ਸਾਹਿਬ ਦੇ ਵਿੱਚ, ਇਹਦੇ ਵਿੱਚ ਅਸੀਂ ਸ਼ਕਤੀ ਪ੍ਰਦਰਸ਼ਨ ਕਰਕੇ ਦਿਖਾਵਾਂਗੇ। ਜਿੰਨਾ ਕਿ ਇਕੱਠ ਹੁਣ ਕਰਜ਼ੇ ਮਾਫੀ ਦੀ ਪਹਿਲੀ ਕਿਸ਼ਤ ਦੇ ਮੌਕੇ ਸੂਬਾ ਪੱਧਰੀ ਸਮਾਗਮ ਕਰਕੇ ਮਾਨਸੇ ਦੇ ਵਿੱਚ ਕਾਂਗਰਸ ਨੇ ਕੀਤਾ, ਇਹਦੇ ਨਾਲੋਂ ਵੱਡਾ ਇਕੱਠ ਕਰਕੇ ਦਿਖਾਵਾਂਗੇ। ਹੁਣ ਸੋਚਣ ਦੀ ਲੋੜ ਹੈ ਬਾਦਲ ਪਰਿਵਾਰ ਨੂੰ ਵੀ ਤੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਵੀ ਕਿ 10 ਸਾਲ ਆਪਾਂ ਕਿੰਨੇ ਇਕੱਠ ਕੀਤੇ ਆ। ਮਾਘੀ ਦੇ ਮੇਲੇ ਮੌਕੇ ਵੀ ਕੀਤੇ ਆ, ਤਲਵੰਡੀ ਸਾਬੋ 'ਚ ਵੀ ਕਰਦੇ ਰਹੇ ਆ, ਫਤਿਹਗੜ੍ਹ ਸਾਹਿਬ 'ਚ ਵੀ ਕਰਦੇ ਰਹੇ ਹਾਂ, ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ। ਪੰਜਾਬ ਨੂੰ ਇੱਕ ਪੈਸੇ ਦਾ ਕਦੇ ਕੋਈ ਫਾਇਦਾ ਹੋਇਆ? ਤੁਸੀਂ ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਚੱਕਰ ਦੇ ਵਿੱਚ, ਤੁਸੀਂ ਇਹ ਸਾਬਤ ਕਰਨ ਦੇ ਚੱਕਰ ਦੇ ਵਿੱਚ ਕਿ ਸਾਡੇ ਨਾਲੋਂ ਚੰਗਾ ਕੋਈ ਨਹੀਂ, ਸਾਡੇ ਨਾਲੋਂ ਵੱਡਾ ਕੋਈ ਨਹੀਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੱਦੂਕਸ਼ ਕਿਹੜੀ ਗੱਲੋਂ ਕਰਦੇ ਹੋ? ਤੇ ਜਿਹੜੀ ਸਾਡੇ ਤੱਕ ਰਿਪੋਰਟ ਅਪੜੀ ਹੈ ਕਿ ਅਕਾਲੀ ਦਲ ਦੇ ਵੱਲੋਂ ਕਿਵੇਂ ਦਾਅਵਾ ਕੀਤਾ ਗਿਆ ਕਿ ਅਸੀਂ ਕਾਨਫਰੰਸ ਕਰਕੇ ਦਿਖਾਵਾਂਗੇ ਮਾਘੀ ਦੇ ਮੇਲੇ ਮੌਕੇ ਤੇ ਕਾਂਗਰਸ ਦੇ ਨਾਲੋਂ ਵੱਡੀ ਕਰਕੇ ਦਿਖਾਵਾਂਗੇ। ਸਵਾਲ ਬਹੁਤ ਸਾਰੇ ਆ, ਵੇਰਵਾ ਵੀ ਸਾਂਝਾ ਕਰਦੇ ਹਾਂ ਜਿਸ ਤਰੀਕੇ ਨਾਲ ਰਿਪੋਰਟ ਦੇ ਵਿੱਚ ਆਇਆ ਕਿ
ਸ਼੍ਰੋਮਣੀ ਅਕਾਲੀ ਦਲ ਮਾਘੀ ਮੇਲੇ ਤੇ ਹੁਣ ਆਪਣੀ ਸਿਆਸੀ ਤਾਕਤ ਨਾਪੇਗਾ ਤੇ ਸਿਆਸੀ ਕਾਨਫਰੰਸ ਤੇ ਭੀੜ ਜੁਟਾਉਣ ਦੇ ਲਈ ਅਕਾਲੀ ਦਲ ਪੱਬਾਂ ਭਾਰ ਹੋ ਗਿਆ। ਐਤਕੀ ਮਾਘੀ ਮੇਲੇ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਸਿਆਸੀ ਕਾਨਫਰੰਸ ਨਹੀਂ ਕੀਤੀ ਜਾ ਰਹੀ, ਪਰ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਾਨਫਰੰਸਾਂ ਕੀਤੀਆਂ ਜਾਣਗੀਆਂ। ਅਕਾਲੀ ਦਲ ਕਾਂਗਰਸ ਸਰਕਾਰ ਦੇ ਕਰਜ਼ਾ ਮੁਕਤੀ ਸਮਾਰੋਹ ਦਾ ਜਵਾਬ ਮਾਘੀ ਮੇਲੇ ਤੇ ਵੱਡੀ ਕਾਨਫਰੰਸ ਕਰਕੇ ਦੇਣ ਦੇ ਰੌਂ ਦੇ ਵਿੱਚ ਹੈ। ਉਹਨਾਂ ਵੱਲੋਂ ਕਰਜ਼ਾ ਮਾਫੀ ਮੁੱਦੇ ਨੂੰ ਮੁੱਖ ਤੌਰ ਦੇ ਉੱਤੇ ਉਭਾਰਿਆ ਜਾਵੇਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ ਨੂੰ ਹਰੀ ਝੰਡੀ ਪਹਿਲਾਂ ਹੀ ਦਿੱਤੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕਾਨਫਰੰਸਾਂ ਦੀ ਪ੍ਰਵਾਨਗੀ ਲੈਣ ਲਈ ਦਰਖਾਸਤਾਂ ਦੇ ਦਿੱਤੀਆਂ ਨੇ। ਮੁਕਤਸਰ ਦੇ ਡਿਪਟੀ ਕਮਿਸ਼ਨਰ ਸੁਮੀਤ ਜਾਰੰਗਲ ਮੁਤਾਬਕ ਉਹਨਾਂ ਐਸਐਸਪੀ ਤੋਂ ਦੋਹਾਂ ਸਿਆਸੀ ਧਿਰਾਂ ਦੇ ਪ੍ਰੋਗਰਾਮਾਂ ਸੰਬੰਧੀ ਰਿਪੋਰਟ ਮੰਗੀ ਹੈ। ਸੂਤਰਾਂ ਦੇ ਮੁਤਾਬਕ ਕੈਪਟਨ ਸਰਕਾਰ ਦਾ ਅਕਾਲੀ ਕਾਨਫਰੰਸ ਰੋਕਣ ਦਾ ਕੋਈ ਪ੍ਰੋਗਰਾਮ ਨਹੀਂ। ਕੁਝ ਧਾਰਮਿਕ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਕਾਲੀ ਕਾਨਫਰੰਸ ਤੇ ਰੋਕ ਲਾਉਣ ਦੀ ਮੰਗ ਕੀਤੀ ਸੀ। ਪਤਾ ਲੱਗਾ ਹੈ ਕਿ ਮਾਘੀ ਕਾਨਫਰੰਸ ਦਾ ਏਜੰਡਾ ਸ਼੍ਰੋਮਣੀ ਅਕਾਲੀ ਦਲ ਵੱਲੋਂ 12 ਜਨਵਰੀ ਨੂੰ ਕੀਤੀ ਜਾ ਰਹੀ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਵੇਗਾ। ਪਾਰਟੀ ਵੱਲੋਂ ਮਲੋਟ ਰੋਡ ਦੇ ਉੱਤੇ ਕਰੀਬ 4.25 ਏਕੜ ਜਗ੍ਹਾ ਵਿੱਚ ਕਾਨਫਰੰਸ ਕੀਤੀ ਜਾਵੇਗੀ। ਹਲਕਾ ਮੁਕਤਸਰ ਤੋਂ ਅਕਾਲੀ ਵਿਧਾਇਕ ਰੋਜ਼ੀ ਬਰਕੰਦੀ ਨੇ ਕਿਹਾ ਕਿ ਮਾਘੀ ਕਾਨਫਰੰਸ ਤੇ ਅਕਾਲੀ ਦਲ 50,000 ਦਾ ਇਕੱਠ ਕਰੇਗਾ, ਜੋ ਕਾਂਗਰਸ ਦੇ ਮਾਨਸਾ ਵਾਲੇ ਸਰਕਾਰੀ ਇਕੱਠ ਤੋਂ ਵੱਡਾ ਹੋਵੇਗਾ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਦੋਸਤੋ, ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਮੰਨ ਲਓ ਅਕਾਲੀ ਦਲ ਦੇ ਵੱਲੋਂ 50,000 ਦਾ ਇਕੱਠ ਕਰ ਵੀ ਲਿਆ ਜਾਂਦਾ ਹੈ ਮਾਘੀ ਮੇਲੇ ਦੇ ਮੌਕੇ, ਸ਼ਕਤੀ ਪ੍ਰਦਰਸ਼ਨ ਕਰਕੇ ਉਹ ਦੱਸ ਦਿੰਦੇ ਆ ਕਿ ਅਸੀਂ ਹਾਲੇ ਵੀ ਇਕੱਠ ਕਰਨ ਦੇ ਸਮਰੱਥ ਹਾਂ, ਤਾਂ ਉਹਦਾ ਫਾਇਦਾ ਕੀ ਹੋਏਗਾ ਪੰਜਾਬ ਦੇ ਲਈ। ਮੈਂ ਤਾਂ ਪੰਜਾਬ ਦੇ ਲੋਕਾਂ ਦੀ ਸੋਚ ਦੇ ਉੱਤੇ ਵੀ ਹੈਰਾਨ ਹੁੰਨਾ, ਜਿਹੜੇ ਲੋਕ ਕਿਸੇ ਇੱਕ ਸਿਆਸੀ ਪਾਰਟੀ ਦੇ ਨਾਲ ਜੁੜ ਕੇ, ਭਾਵੇਂ ਉਹ ਕਾਂਗਰਸ ਆ, ਆਪ ਆ, ਭਾਵੇਂ ਬਸਪਾ ਤੇ ਭਾਵੇਂ ਅਕਾਲੀ ਆ ਤੇ ਭਾਵੇਂ ਭਾਜਪਾ ਹੀ ਆ, ਉਹ ਕਦੇ ਸੋਚਦੇ ਹੀ ਨਹੀਂ ਕਿ ਸਾਡੇ ਵਕਤ ਦੀ ਵੀ ਕੀਮਤ ਹੈ। ਇਹਦਾ ਮਤਲਬ ਇਹ ਹੈ ਵੀ ਅਸੀਂ ਤਾਂ ਸਿਰਫ ਤੇ ਸਿਰਫ 2-3 ਵੇਲੇ ਦੀ ਰੋਟੀ ਦੇ ਲਈ, ਅਨਾਜ ਦੇ ਲਈ, ਅੰਨ ਦੇ ਲਈ ਤੁਰੇ ਫਿਰਦੇ ਹਾਂ। ਸਾਡਾ ਹੋਰ ਜ਼ਿੰਦਗੀ ਜਿਉਣ ਦਾ ਕੋਈ ਮਨੋਰਥ ਨਹੀਂ ਬਾਕੀ ਰਿਹਾ। ਜਦੋਂ 50-50 ਹਜ਼ਾਰ ਦਾ, ਲੱਖ ਦਾ ਜਾਂ 20-20, 30-30 ਹਜ਼ਾਰ ਦਾ ਕਿਸੇ ਪਾਰਟੀ ਦੇ ਇਕੱਠ ਦੇ ਵਿੱਚ ਮੈਂ ਦੇਖਦਾ ਲੋਕਾਂ ਦਾ ਹੜ੍ਹ ਆਇਆ, ਮੈਂ ਸੋਚਦਾ ਵੀ ਸੱਚੀ ਮੁੱਚੀ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਵੀ ਵਕਤ ਦੀ ਕੀਮਤ ਕੀ ਹੁੰਦੀ ਹੈ। ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਇੰਨੇ ਵਕਤ ਦੇ ਵਿੱਚ ਕੀ ਕੁਝ ਕਰ ਸਕਦੇ ਹਾਂ। ਤੁਸੀਂ ਘਰੋਂ ਲੈ ਜਾਣਾ, ਘਰੇ ਛੱਡ ਦੇਣਾ, ਦੁਪਹਿਰ ਦੇ ਵੇਲੇ ਰੋਟੀ ਮਿਲ ਜੂ। ਕਈ ਵਾਰ ਤਾਂ ਸੁਣਨ ਦੇ ਵਿੱਚ ਇਹ ਵੀ ਆਉਂਦਾ ਕਿ ਰਾਜਨੀਤਿਕ ਪਾਰਟੀਆਂ ਕੌੜਾ ਘੁੱਟ ਵੀ ਪਿਆ ਦਿੰਦੀਆਂ ਆਥਣ ਨੂੰ। ਸੋ ਸਿਰਫ ਅਸੀਂ ਇੰਨੇ ਲਈ ਜ਼ਿੰਦਗੀ ਜਿਉਂਦੇ ਹਾਂ, ਤਾਂ ਫਿਰ ਸਾਡੇ ਰਾਜਨੀਤਿਕ ਲੋਕ ਸਾਡੀਆਂ ਇਹਨਾਂ ਮੂਰਖਤਾਈਆਂ ਦਾ, ਸਾਡੇ ਇਸ ਅਣਜਾਣਪੁਣੇ ਦਾ, ਸਾਡੇ ਇੰਨੇ ਕੁ ਤਿਲਫੁਲ ਸਵਾਰਥ ਦਾ ਕਿਉਂ ਨਾ ਮੁੱਲ ਅਦਾ ਕਰਨ ਤੇ ਫਾਇਦਾ ਕਿਉਂ ਨਾ ਚੁੱਕਣ। ਸੋ ਜਿਹੜਾ ਕਾਂਗਰਸ ਦੇ ਵੱਲੋਂ ਮਾਨਸੇ ਦੇ ਵਿੱਚ ਇਕੱਠ ਕੀਤਾ ਗਿਆ ਕਰਜ਼ਾ ਮਾਫੀ ਦੇ ਨਾਂ ਦੇ ਉੱਤੇ, ਇਹ ਵੀ ਇੱਕ ਪਖੰਡ ਸੀ, ਕਿਉਂਕਿ ਇੱਕ ਪਾਸੇ ਕਾਂਗਰਸ ਕਹਿੰਦੀ ਆ ਵੀ ਖਜ਼ਾਨੇ ਵਿੱਚ ਮਗਰਲੀ ਸਰਕਾਰ ਨੇ ਕੱਖ ਨਹੀਂ ਛੱਡਿਆ, ਬਹੁਤ ਬੁਰਾ ਹਾਲ ਹੈ। ਤਨਖਾਹਾਂ ਦੇਣ ਵਾਸਤੇ ਕਹਿੰਦੇ ਵੇਲੇ ਸਿਰ ਪੈਸੇ ਹੈ ਨਹੀਂ, ਪੈਨਸ਼ਨਾਂ ਅਸੀਂ ਹਾਲੇ ਜਾਰੀ ਨਹੀਂ ਕਰ ਸਕਦੇ, ਵਿਕਾਸ ਦੇ ਕੰਮਾਂ ਦੇ ਚੱਕੇ ਜਾਮ ਹੋਏ ਪਏ ਆ। ਤੇ ਉੱਥੇ ਗੁਰਦਾਸ ਮਾਨ ਨਚਾਉਣ ਦੇ ਲਈ ਪੈਸੇ ਸੀਗੇ, ਉੱਥੇ ਸ਼ਕਤੀ ਪ੍ਰਦਰਸ਼ਨ ਕਰਨ ਦੇ ਲਈ ਪੈਸੇ ਸੀ, ਵੱਖ-ਵੱਖ ਥਾਵਾਂ ਤੋਂ ਲੋਕਾਂ ਦਾ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਲਈ ਪੈਸੇ ਸੀਗੇ। ਉੱਥੇ ਪੰਡਾਲ ਲਾਉਣ ਦੇ ਲਈ, ਉੱਥੇ ਕੁਰਸੀਆਂ ਡਾਉਣ ਦੇ ਲਈ, ਉੱਥੇ ਸਿਕਿਉਰਿਟੀ ਗਾਰਡਾਂ ਦੇ ਲਈ, ਉਹਦੇ ਲਈ ਪੈਸੇ ਸੀ। ਪਰ ਪੰਜਾਬ ਦੀ ਕਿਸਾਨੀ ਦੇ ਲਈ ਉਨੇ ਪੈਸੇ ਨਹੀਂ। ਮੈਂ ਤਾਂ ਇਹ ਵੀ ਸੋਚਦਾ ਵੀ ਜਿੰਨੇ ਪੈਸੇ ਉੱਥੇ ਲੱਗੇ ਹੋਣਗੇ, ਭਾਵੇਂ 50 ਲੱਖ ਲੱਗਿਆ ਹੋਵੇ, ਭਾਵੇਂ ਕਰੋੜ ਲੱਗਿਆ ਹੋਵੇ, ਭਾਵੇਂ ਜਿੰਨੇ ਮਰਜ਼ੀ ਲੱਗੇ ਆ, ਇੰਨੇ ਪੈਸਿਆਂ ਦੇ ਵਿੱਚ ਕਿੰਨੇ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ ਹੈ। ਤੁਸੀਂ ਕਿਸਾਨੀ ਕਰਜ਼ਾ ਮਾਫੀ ਦੇ ਨਾਂ ਦੇ ਉੱਤੇ ਸਿਆਸੀ ਲਾਹਾ ਲੈਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਹੋ, ਉਹ ਵੀ ਕਿਸ਼ਤਾਂ ਦੇ ਵਿੱਚ, ਹੁਣ 5 ਜ਼ਿਲ੍ਹਿਆਂ ਦਾ, ਫਿਰ ਤੁਸੀਂ ਕਿਤੇ ਹੋਰ 5 ਜ਼ਿਲ੍ਹਿਆਂ ਦਾ ਰੱਖੋਗੇ ਪ੍ਰੋਗਰਾਮ, ਫਿਰ ਕਿਤੇ ਹੋਰ ਰੱਖੋਗੇ। ਸੋ ਤੁਸੀਂ ਇਹ ਜਿਹੜੀ ਗੱਲ ਹੈ, ਇਹ ਆਉਂਦੇ 4 ਸਾਲਾਂ ਤੱਕ ਹੌਲੀ ਲਟਕਾਉਣੀ ਆ, ਲਮਕਾਉਣੀ ਆ, ਤੇ ਲੋਕ ਇਹਦੇ ਬਾਰੇ ਜਾਣਦੇ ਆ। ਉਹੀ ਗੱਲ ਲੰਘੇ 10 ਵਰ੍ਹਿਆਂ ਦੇ ਵਿੱਚ ਅਕਾਲੀ ਦਲ ਕਰਦਾ ਰਿਹਾ। ਸੋ ਅਕਾਲੀ ਦਲ ਨੇ ਜਿਹੜੀ ਮਾਘੀ ਮੇਲੇ ਦੇ ਮੌਕੇ ਕਾਨਫਰੰਸ ਕਰਨੀ ਆ, ਇਹਦੀ 1 ਪੈਸੇ ਦੀ ਕੋਈ ਲੋੜ ਨਹੀਂ ਆ। ਵੈਸੇ ਅਕਾਲੀ ਦਲ ਇਹ ਜਾਣਦਾ ਵੀ ਜਦੋਂ ਅਸੀਂ ਡਿੱਗੇ ਪਏ ਹੁੰਨੇ ਆ, ਉਦੋਂ ਅਸੀਂ ਪੰਥਕ ਮੁੱਦੇ ਨੂੰ ਉਭਾਰ ਗਏ, ਉਦੋਂ ਅਸੀਂ ਇਹ ਗੱਲ ਕਹੀਏ ਕਿ ਦੇਖੋ ਜੀ ਅਸੀਂ ਖੜੇ ਹੋਣਾ ਤੇ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਲੱਗੇ। ਇਸੇ ਕਰਕੇ ਕਦੇ ਕੁਝ ਤੇ ਕਦੇ ਕੁਝ ਇਹੋ ਜਿਹੀਆਂ ਯਾਤਰਾਵਾਂ ਕੱਢੀਆਂ ਜਾਂਦੀਆਂ, ਕਦੇ ਕੋਈ ਧਰਮ ਦਾ ਮੁੱਦਾ ਇਹੋ ਜਿਹਾ ਚੁੱਕਿਆ ਜਾਂਦਾ ਹੈ, ਕਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਸ਼੍ਰੋਮਣੀ ਕਮੇਟੀ ਦਾ ਸਹਿਯੋਗ ਲੈ ਕੇ ਅਕਾਲੀ ਦਲ ਬਹੁਤ ਕੁਝ ਕਰਦਾ। ਪਰ ਲੋਕਾਂ ਦਾ ਇੱਕ ਹਿੱਸਾ ਤਾਂ ਜਾਣਦਾ ਇਹਨਾਂ ਗੱਲਾਂ ਨੂੰ, ਪਰ ਵੱਡਾ ਹਿੱਸਾ ਜਿਹੜਾ ਉਹ ਹਾਲੇ ਵੀ ਸਿਰ ਦੀ ਸਹੀ ਤਰੀਕੇ ਨਾਲ ਵਰਤੋਂ ਨਹੀਂ ਕਰ ਰਿਹਾ। ਮੈਂ ਇਹ ਨਹੀਂ ਗੱਲ ਕਹਿੰਦਾ ਕਿ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਉਹ ਬਹੁਤ ਚੰਗੀਆਂ। ਆਮ ਆਦਮੀ ਪਾਰਟੀ ਨੇ ਵੀ ਕਈ ਡੇਰਿਆਂ ਤੇ ਜਾ ਕੇ ਵੋਟਾਂ ਮੰਗੀਆਂ ਸੀ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਇਸ ਹਮਾਮ ਦੇ ਵਿੱਚ ਸਾਰੇ ਹੀ ਲੰਘੇ ਆ, ਪਰ ਅਸੀਂ ਆਪ ਜਿਹੜੇ ਵੋਟਰ ਆ, ਇਹ ਕਿੰਨੇ ਕੁ ਅਕਲਮੰਦ ਆ। ਅਸੀਂ ਵਿਕਣ ਨੂੰ ਤਿਆਰ ਆ, ਉਹ ਖਰੀਦਣ ਨੂੰ ਤਿਆਰ ਆ। ਜਿਹੜੀਆਂ ਗੱਲਾਂ ਸਾਨੂੰ ਚੰਗੀਆਂ ਲੱਗਦੀਆਂ, ਇਹ ਲੋਕ ਉਹੋ ਜਿਹੀਆਂ ਕਰਦੇ ਆ। ਜਿਵੇਂ ਇੱਕ ਸਟੇਜ ਦੇ ਉੱਤੇ ਕਲਾਕਾਰ ਗਾ ਰਿਹਾ, ਭੀੜ ਦੇ ਵਿੱਚੋਂ ਜੋ ਆਵਾਜ਼ ਆਉਂਦੀ ਹੈ ਜੀ ਆਹ ਗਾਣਾ ਲਾ ਦਿਓ, ਕਲਾਕਾਰ ਕਹਿ ਦਿੰਦਾ ਤੁਹਾਡੀ ਫਰਮਾਇਸ਼ ਦੇ ਉੱਤੇ ਇਹੀ ਲਾਉਣ ਲੱਗੇ ਆ। ਅਸੀਂ ਕਹਿੰਦੇ ਸਾਨੂੰ ਆਹ ਦੇ ਦਿਓ, ਲੀਡਰ ਕਹਿ ਦਿੰਦੇ ਆਹ ਲੈ ਲਓ।
ਉਹ ਕਦੋਂ ਦੇਣਗੇ ਤੇ ਅਸੀਂ ਕਦੋਂ ਲਵਾਂਗੇ, ਇਹ ਤਾਂ ਬਾਅਦ ਦੀਆਂ ਗੱਲਾਂ, 5 ਸਾਲ ਦੇ ਉੱਤੇ ਇਹ ਗੱਲਾਂ ਨਿਰਭਰ ਕਰਦੀਆਂ। ਸੋ ਇਸ ਕਰਕੇ ਇਹਨਾਂ ਮੇਲਿਆਂ ਦੇ ਉੱਤੇ ਕਾਨਫਰੰਸਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਅਹਿਦ ਕੀਤਾ ਗਿਆ ਕਿ ਅਸੀਂ ਭਵਿੱਖ ਦੇ ਵਿੱਚ ਸਿਆਸੀ ਕਾਨਫਰੰਸਾਂ ਨਹੀਂ ਕਰਨੀਆਂ ਜੋੜ ਮੇਲਿਆਂ ਦੇ ਉੱਤੇ, ਉਹਨਾਂ ਦੀ ਸੋਚ ਨੂੰ ਸਲਾਮ ਹੈ। ਅਸੀਂ ਹੁਣ ਤੱਕ ਬਹੁਤ ਸਾਰੀ ਦੂਸ਼ਣਬਾਜ਼ੀ ਆਪਣੇ ਕੰਨਾਂ ਦੇ ਉੱਤੇ ਅਤਿਆਚਾਰੀ ਰੂਪ ਦੇ ਵਿੱਚ ਚੱਲੀ ਹੈ। ਭਵਿੱਖ ਦੇ ਵਿੱਚ ਇਹ ਅਤਿਆਚਾਰ ਸਾਡੇ ਕੰਨਾਂ ਦੇ ਉੱਤੇ ਨਾ ਕੀਤਾ ਜਾਵੇ, ਬੇਨਤੀ ਹੈ। ਖਬਰਾਂ ਦੇ ਉੱਤੇ ਚਰਚਾ ਹੋਰ ਵੀ ਹੋ ਸਕਦੀ ਸੀ ਦੋਸਤੋ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਲਗਾਤਾਰ ਦੇਖਦੇ ਰਹੋ ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ, ਤੁਹਾਡੇ ਲਈ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੇਟਫਾਰਮਸ ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੇਟਫਾਰਮਸ ਤੇ ਵੀ ਅਸੀਂ ਅਵੇਲੇਬਲ ਹਾਂ ਤੇ ਸਾਡਾ Facebook ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ TV, ਤੁਹਾਡਾ ਆਪਣਾ, ਤੁਹਾਡੇ ਲਈ।